ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਸ਼ਹਿਰ ਪਟਿਆਲੇ ਦੇ ਵਿੱਚ ਵੀ ਕੋਰੋਨਾ ਵਾਇਰਸ ਨੇ ਦਸਤਕ ਦੇ ਦਿੱਤੀ ਹੈ। 40 ਸਾਲਾ ਵਿਅਕਤੀ ਜੋ ਦੁਬਈ ਤੋਂ ਆਇਆ ਸੀ, ਉਸ ਵਿਅਕਤੀ ਨੂੰ ਕੋਰੋਨਾ ਵਾਇਰਸ ਦੇ ਟੈਸਟ ਦੇ ਦੌਰਾਨ ਪੋਜ਼ਿਟਿਵ ਪਾਇਆ ਗਿਆ। ਦੱਸਣਾ ਚਾਹੁੰਦਾ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਸ਼ਹਿਰ ਪਟਿਆਲੇ ਦੇ ਵਿੱਚ ਵੀ ਕੋਰੋਨਾ ਵਾਇਰਸ ਵੱਲੋਂ ਦਸਤਕ ਦਿੱਤੀ ਗਈ ਹੈ ਔਰ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਔਰ ਪੂਰੀ ਤਰ੍ਹਾਂ ਇਸ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਹੈ, ਸੈਨੇਟਾਈਜ਼ ਕਰ ਦਿੱਤਾ ਗਿਆ ਹੈ। ਔਰ ਵੱਡੀ ਗੱਲ ਹੈ ਕਿ 14 ਅਪ੍ਰੈਲ ਤੱਕ ਪੰਜਾਬ ਦੇ ਸਾਰੇ ਬਾਰਡਰ ਸੀਲ ਕਰ ਦਿੱਤੇ ਗਏ ਨੇ। ਵੱਡੀ ਖਬਰ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਸ਼ਹਿਰ ਪਟਿਆਲੇ ਦੇ ਵਿੱਚ ਵੀ ਕੋਰੋਨਾ ਵਾਇਰਸ ਨੇ ਦਸਤਕ ਦੇ ਦਿੱਤੀ ਹੈ ਔਰ ਪੁਲਿਸ ਵੱਲੋਂ ਬਾਕਾਇਦਾ ਤੌਰ 'ਤੇ ਉੱਥੇ ਡਿਊਟੀ ਲਗਾਈ ਗਈ ਹੈ ਔਰ ਨਗਰ ਨਿਗਮ ਦੇ ਕਰਮਚਾਰੀਆਂ ਵੱਲੋਂ ਵੀ ਡਿਊਟੀ ਲਗਾਈ ਗਈ ਹੈ। ਉਸ ਏਰੀਏ ਨੂੰ ਪੂਰੀ ਤਰ੍ਹਾਂ ਸੈਨੇਟਾਈਜ਼ ਕੀਤਾ ਜਾ ਰਿਹਾ ਹੈ ਤਾਂ ਕਿ ਇਸ ਦੇ ਪ੍ਰਭਾਵ ਤੋਂ ਬਾਕੀ ਲੋਕ ਬਚ ਸਕਣ। ਪੋਜ਼ਿਟਿਵ ਰਿਪੋਰਟ ਆਈ ਹੈ ਔਰ ਦੁਬਈ ਤੋਂ ਆਇਆ ਇਹ ਸ਼ਖਸ, ਜਿਸ ਦੀ ਉਮਰ 40 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਔਰ ਇਸ ਸੰਬੰਧ ਦੇ ਵਿੱਚ ਪੁਲਿਸ ਆਫਿਸਰ ਔਰ ਨਗਰ ਨਿਗਮ ਦੇ ਕਰਮਚਾਰੀਆਂ ਨਾਲ ਜੋ ਗੱਲਬਾਤ ਹੋਈ ਹੈ ਉਹ ਤੁਸੀਂ ਸੁਣ ਸਕਦੇ ਹੋ। ਇਹਨਾਂ ਨੇ ਵਧੀਆ ਪੜ੍ਹੇ ਲਿਖੇ ਲੋਕ ਨੇ, ਇਹਨਾਂ ਨੇ ਆਪਣੇ ਆਪ ਆ ਕੇ ਪਹਿਲਾਂ ਤਾਂ ਦਿੱਲੀ ਸਫਦਰਗੰਜ ਹੋਸਪਿਟਲ ਹੈ ਉੱਥੇ ਜਾ ਕੇ ਐਡਮਿਸ਼ਨ ਲਿਆ। ਉੱਥੇ ਨੈਕਸਟ ਡੇ ਉੱਥੋਂ ਉਹਨਾਂ ਦੀ ਰਿਪੋਰਟ ਆਈ, ਉਹ ਨਿਲ ਸੀਗੀ, ਨੈਗੇਟਿਵ ਆਈ ਸੀ। ਅਤੇ ਆਪਣੇ ਵਾਪਸ ਪਟਿਆਲੇ ਘਰ ਆ ਗਏ 24 ਤਰੀਕ ਰਾਤ ਨੂੰ। ਫਿਰ ਕੱਲ੍ਹ ਜਿਹੜਾ ਦਿਨ ਲੰਘ ਗਿਆ ਉਦੋਂ ਇਹਨਾਂ ਨੂੰ ਥੋੜ੍ਹਾ ਜਿਹਾ, ਇੱਕ ਮੁੰਡੇ ਨੂੰ ਗੁਰਪ੍ਰੀਤ ਆ, ਉਹਨੂੰ ਥੋੜ੍ਹਾ ਜਿਹਾ ਫੀਵਰ ਸੀ, ਇਹਨਾਂ ਨੇ ਨਾਲ ਦੀ ਨਾਲ ਹੀ ਕਾਲ ਕਰਕੇ ਹੈਲਥ ਡਿਪਾਰਟਮੈਂਟ ਨੂੰ, ਉਹ ਆਏ ਅਤੇ ਦੋਨਾਂ ਨੂੰ ਦਾਖਲ ਕਰਾਤਾ ਰਜਿੰਦਰ ਹਸਪਤਾਲ 'ਚ। ਹੁਣ ਜੋ ਅੱਜ ਗੱਲ ਸਾਹਮਣੇ ਆਈ ਉਹ ਗੁਰਪ੍ਰੀਤ ਸਿੰਘ ਦੀ ਪੋਜ਼ੀਟਿਵ ਰਿਪੋਰਟ ਆ ਰਹੀ ਹੈ ਅਤੇ ਕਰਨ ਜਿਹੜਾ ਸਫ਼ਰ ਹੈ ਉਹਦੀ ਤਾਂ ਨੈਗੇਟਿਵ ਨਹੀਂ, ਸੀਲ ਕਰਨ ਦੀ ਹਾਲੇ ਲੋੜ ਨਹੀਂ ਹੈ। ਸੀਨੀਅਰ ਅਫਸਰਾਂ ਵੱਲੋਂ ਹਾਲੇ ਕੋਈ ਹੁਕਮ ਨਹੀਂ ਇੱਦਾਂ ਦਾ ਆਇਆ ਕਿਉਂਕਿ ਉਹ ਬੜੇ ਪ੍ਰੀਕੋਸ਼ਨ ਦੇ ਨਾਲ ਇੱਥੇ ਰਹੇ ਨੇ ਮੁੰਡੇ। ਅਲੱਗ ਡਿਫਰੈਂਟ ਉਹਨਾਂ ਦਾ ਰੂਮ ਵੀ ਕੀਤੀ ਸੀ ਅਤੇ ਆਪਣੀ ਫੈਮਲੀ ਨਾਲ ਵੀ ਉਹਨਾਂ ਨੇ ਕੋਈ ਕੰਟੈਕਟ ਨਹੀਂ ਬਣਾਇਆ। ਸਾਨੂੰ ਜਿਵੇਂ ਹੁਣ ਪਤਾ ਚੱਲਿਆ ਕਿ ਇੱਥੇ ਦੇਸੀ ਮਹਿਮਾਨਦਾਰੀ ਦੇ ਵਿੱਚ ਕੋਈ ਪੇਸ਼ੈਂਟ ਜਿਹੜਾ ਹੈਗਾ ਉਹ ਪ੍ਰੋਬਲਮ ਪਾਈ ਗਈ ਹੈ, ਅਸੀਂ ਮੌਕੇ 'ਤੇ ਪਹੁੰਚ ਕੇ ਟੀਮ ਲੈ ਕੇ ਅਤੇ ਅਸੀਂ ਇਸ ਏਰੀਏ ਨੂੰ ਸਾਰੇ ਨੂੰ ਸੈਨੇਟਾਈਜ਼ ਕਰ ਰਹੇ ਹਾਂ। ਟੀਮ ਮੌਕੇ 'ਤੇ ਪਹੁੰਚੀ ਹੋਈ ਹੈ ਔਰ ਅਸੀਂ ਮੈਕਸੀਮਮ ਏਰੀਆ ਜਿਹੜਾ ਹੈਗਾ ਇਹਨੂੰ ਜਿਹੜਾ ਵੀ ਅਰਾਊਂਡ ਦਾ ਦੇਸੀ ਮਹਿਮਾਨਦਾਰੀ ਏਰੀਆ ਹੈਗਾ ਉਹ ਸਾਰੇ ਨੂੰ ਅਸੀਂ ਸੈਨੇਟਾਈਜ਼ ਕਰ ਰਹੇ ਹਾਂ ਅਸੀਂ, ਅਤੇ ਟੀਮਾਂ ਮੌਕੇ 'ਤੇ ਲਾਈਆਂ ਹੋਈਆਂ। ਅਸੀਂ ਇਕੱਲੀ ਗਲੀ ਜਿਹੜੀ ਹੈਗੀ ਹੈ ਕਿ ਅਸੀਂ ਕਿ ਸਾਨੂੰ ਕੋਪਰੇਟ ਕਰੋ ਕਿ ਲੋਕਾਂ ਨੂੰ ਕਿ ਆਪਣੇ ਘਰ ਦੇ ਅੰਦਰ ਹੀ ਰਹਿਣ, ਬਾਹਰ ਨਾ ਨਿਕਲਣ। ਇਹੀ ਪਬਲਿਕ ਦਾ ਸਾਡੇ ਲਈ ਸਹਿਯੋਗ ਹੈਗਾ ਕਿਉਂਕਿ ਵਾਰ ਵਾਰ ਗੌਰਮੈਂਟ ਵੱਲੋਂ ਇੱਕ ਐਡਵਾਈਜ਼ਰੀ ਆ ਰਹੀ ਹੈ, ਡਿਸਟ੍ਰਿਕਟ ਐਡਮਿਨ ਵੱਲੋਂ ਵੀ ਇਹੀ ਐਡਵਾਈਜ਼ਰੀ ਦਿੱਤੀ ਜਾ ਰਹੀ ਹੈ ਕਿ ਲੋਕ ਆਪਣੇ ਘਰਾਂ ਤੋਂ ਬਾਹਰ ਨਾ ਨਿਕਲ, ਆਪਣੇ ਆਪ ਨੂੰ ਬਿਲਕੁਲ ਆਪਣੇ ਘਰ ਦੇ ਅੰਦਰ ਬੰਦ ਰੱਖਣ। ਇਹੀ ਸਾਡੀ ਹੈਲਪ ਹੈਗੀ ਹੈ। ਸੋ ਦੋਸਤੋ, ਅਜੇ ਵੀ ਬਹੁਤ ਅਹਿਤਿਆਤ ਵਰਤਣ ਦੀ ਲੋੜ ਹੈ। ਦੇਖਦੇ ਹਾਂ ਕਿ ਬਾਹਰ ਬਹੁਤ ਸਾਰੇ ਲੋਕ ਸ਼ਰੇਆਮ ਘੁੰਮਦੇ ਨਜ਼ਰ ਆ ਰਹੇ ਨੇ। ਪਲੀਜ਼ ਆਪਣੇ ਆਪਣੇ ਘਰਾਂ ਵਿੱਚ ਰਹੋ, ਇਸ ਭਿਆਨਕ ਬਿਮਾਰੀ ਦਾ ਸ਼ਿਕਾਰ ਨਾ ਹੋ ਜਾਈਏ। ਆਪਾਂ ਨੂੰ ਇਹ ਪ੍ਰਣ ਕਰਨਾ ਚਾਹੀਦਾ ਹੈ। ਮੋਦੀ ਸਾਹਿਬ ਔਰ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ ਵਾਰ ਵਾਰ ਅਪੀਲ ਕੀਤੀ ਜਾਂਦੀ ਹੈ ਔਰ ਹੁਣ ਤਾਂ ਸਭ ਨੂੰ ਘਰਾਂ ਤੱਕ ਰਾਸ਼ਨ, ਦੁੱਧ, ਮੈਡੀਸਨ ਔਰ ਗਰੋਸਰੀ ਤੱਕ ਪ੍ਰੋਵਾਈਡ ਕੀਤੀ ਜਾ ਰਹੀ ਹੈ। ਫਿਰ ਆਪਾਂ ਲੋਕ ਘਰੋਂ ਬਾਹਰ ਕਿਉਂ ਨਿਕਲ ਰਹੇ ਹਾਂ? ਲੇਕਿਨ
ਜੇ ਗੱਲ ਕਰੀਏ ਪੁਲਿਸ ਵਿਭਾਗ ਦੀ ਔਰ ਸਫਾਈ ਕਰਮਚਾਰੀ ਵੀਰਾਂ ਅਤੇ ਭੈਣਾਂ ਦੀ ਜੋ ਆਪਣੀ ਡਿਊਟੀ ਕਰ ਰਹੇ ਨੇ, ਨਾਲ ਹੀ ਮੀਡੀਆ ਹੈ ਔਰ ਡਾਕਟਰਸ ਨੇ ਜਿਹੜੇ ਕਿ ਪੂਰੀ ਸ਼ਿੱਦਤ ਦੇ ਨਾਲ ਉਹਨਾਂ ਮਰੀਜ਼ਾਂ ਦਾ ਖਿਆਲ ਰੱਖ ਰਹੇ ਨੇ ਜੋ ਇਸ ਤੋਂ ਪੀੜਿਤ ਨਜ਼ਰ ਆ ਰਹੇ ਨੇ। ਫਿਰ ਤੁਸੀਂ ਲੋਕ ਆਪਣੇ ਘਰਾਂ ਦੇ ਵਿੱਚ ਰਹਿ ਕੇ ਹੀ ਕਿਉਂ ਨਹੀਂ ਕੋਰੋਨਾ ਵਾਇਰਸ ਦੀ ਭਿਆਨਕ ਬਿਮਾਰੀ ਨਾਲ ਲੜ ਰਹੇ ਹੋ? ਔਰ ਵੱਡੀ ਗੱਲ ਹੈ ਦੋਸਤੋ, ਆਪਣੇ ਘਰਾਂ ਵਿੱਚ ਰਹੋ, ਪਰਿਵਾਰ ਵਿੱਚ ਰਹੋ, ਬਸ 14 ਅਪ੍ਰੈਲ ਤੱਕ ਹੀ ਹੈ ਔਖੀ ਘੜੀ। ਉਸ ਤੋਂ ਬਾਅਦ ਤੁਸੀਂ ਵੇਖਣਾ ਕਿ ਹਿੰਦੁਸਤਾਨ ਨੇ ਐਡੀਆਂ ਐਡੀਆਂ ਵੱਡੀਆਂ ਜੰਗ ਜਿਹੜੀਆਂ ਉਹ ਫਤਿਹ ਕਰ ਲਈਆਂ, ਕੋਰੋਨਾ ਵਾਇਰਸ ਤਾਂ ਫਿਰ ਚੀਜ਼ ਵੀ ਕੁਛ ਨਹੀਂ ਹੈ। 2-3 ਮਹੀਨੇ ਇਸਤੇਮਾਲ ਕਰਨ ਤੋਂ ਬਾਅਦ ਗੋਡੇ ਵੀ ਓਕੇ, ਮੋਢੇ ਵੀ ਓਕੇ। ਜੇ ਤੁਸੀਂ ਵੀ ਕਿਸੇ ਇਸ ਤਰ੍ਹਾਂ ਦੀ ਬਿਮਾਰੀ ਤੋਂ ਪਰੇਸ਼ਾਨ ਹੋ ਤਾਂ ਬੇਝਿਜਕ ਹੋ ਕੇ ਇਸ ਨੂੰ ਇਸਤੇਮਾਲ ਕਰੋ। ਸਿਰਫ 2-3 ਮਹੀਨੇ ਇਹ 125 ਬਿਮਾਰੀਆਂ ਤੱਕ ਦਾ ਇਲਾਜ ਕਰ ਸਕਦਾ ਹੈ। ਫੀ ਰਿਲੀਫ ਹਮੇਸ਼ਾ ਯਾਦ ਰੱਖੋ। ਬਸ ਕੁਛ ਦਿਨਾਂ ਤੋਂ ਮੈਨੂੰ ਬਾਲਾਂ ਦੀ ਬੜੀ ਸਮੱਸਿਆ ਸੀ, ਮੇਰੇ ਬਾਲ ਝੜਨੇ ਸ਼ੁਰੂ ਹੋ ਗਏ ਸੀ। ਮੈਨੂੰ ਮੇਰੇ ਦੋਸਤ ਨੇ ਓਇਲ ਫੀ ਰਿਲੀਫ ਵਾਲੇ ਦੱਸਿਆ। ਮੈਂ ਇਹ ਤੇਲ 3 ਮਹੀਨੇ ਲਾਉਣਾ ਆਪਣੇ ਸਿਰ 'ਤੇ ਅਪਲਾਈ ਕੀਤਾ, ਇਹ ਬਿਲਕੁਲ ਆਯੁਰਵੈਦਿਕ ਤੇਲ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ, ਅਤੇ ਮੇਰੇ ਬਾਲ ਜਿਹੜੇ ਗੰਜਪਣ ਪੈਣਾ ਸ਼ੁਰੂ ਹੋ ਗਿਆ ਸੀ ਉਹ ਦੁਬਾਰਾ ਆਉਣ ਲੱਗ ਗਏ, ਅਤੇ ਮੈਨੂੰ ਤਾਂ ਬੜਾ ਫਾਇਦਾ ਦਿੱਤਾ ਇਸ ਨੇ। ਜੇ ਤੁਹਾਨੂੰ ਵੀ ਕਿਸੇ ਇਸ ਤਰ੍ਹਾਂ ਦੀ ਪ੍ਰੋਬਲਮ ਦਾ ਤੁਸੀਂ ਸਾਹਮਣਾ ਕਰ ਰਹੇ ਹੋ ਤਾਂ ਇਹ ਤੇਲ ਲਾਉਣਾ ਨਾ ਭੁੱਲੋ। ਕਿਤੇ ਨਾ ਕਿਤੇ ਅਸੀਂ ਆਪਣੇ ਬਾਲਾਂ ਕਰਕੇ ਸ਼ਰਮ ਫੀਲ ਕਰਦੇ ਹਾਂ, ਕਿਤੇ ਸੁਸਾਇਟੀ 'ਚ ਬੈਠੇ ਕਿ ਕੋਈ ਮਜ਼ਾਕ ਨਾ ਕਰ ਰਿਹਾ ਹੋਵੇ, ਪਰ ਥੈਂਕਸ ਟੂ ਫ੍ਰੀ ਲੀਫ ਜਿਹਨੇ ਮੇਰਾ ਇਹ ਕੋਨਫੀਡੈਂਸ ਬਿਲਡ ਕੀਤਾ, ਜਿਹਦੇ ਲਗਾਉਣ ਨਾਲ ਮੈਂ ਮਾਰਕੀਟ 'ਚ ਹੁਣ ਬੜਾ ਹੀ ਕੋਨਫੀਡੈਂਟ ਹਾਂ, ਔਰ ਇਹਦੇ ਨਾਲ ਮੈਨੂੰ ਬੜਾ ਫਾਇਦਾ ਹੋਇਆ। ਅਤੇ ਮੈਨੂੰ ਸਰਵਾਈਕਲ ਦੀ ਵੀ ਦਿੱਕਤ ਸੀ ਅਤੇ ਉਹਦੇ ਨਾਲ ਵੀ ਮੈਨੂੰ ਬੜਾ ਰਿਲੀਫ ਮਿਲਿਆ। ਇਹ ਯੂਜ਼ ਕਰੋ ਅਤੇ ਮੈਂ ਪ੍ਰੈਕਟੀਕਲ ਯੂਜ਼ ਕਰ ਰਿਹਾ।